ਸਤਿ ਸ਼੍ਰੀ ਅਕਾਲ ਜੀ, ਅਸੀਂ ਬਲਬੀਰ ਸਟੋਰ ਪੋਸਟ ਆਫਿਸ ਚੌਂਕ ਮਾਡਲ ਟਾਊਨ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਵਾਸਤੇ ਫੇਸਬੁੱਕ 'ਤੇ ਲਾਈਵ ਵੀਡੀਓ ਦਿਖਾਉਣ ਜਾ ਰਹੇ ਹਾਂ। ਅੱਜ ਅਸੀਂ ਤੁਹਾਨੂੰ ਜਿਵੇਂ ਕੱਲ੍ਹ ਅਸੀਂ ਵੀਡੀਓ ਪਾਈ ਸੀ ਰੈਡੀਮੇਡ ਦੇ ਵਿੱਚ ਜਾਂ ਡਰੈਸਿਸ ਦੇ ਵਿੱਚ, ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਫੋਰਮਲ ਅਤੇ ਸੈਮੀ ਫੋਰਮਲ ਸੂਟ ਅਨਸਟਿਚ ਦੇ ਵਿੱਚ। ਪੀਸ ਤਕਰੀਬਨ ਅਸੀਂ 20 ਦੇ ਆਸ ਪਾਸ ਹੀ ਦਿਖਾਉਂਦੇ ਹੁੰਦੇ ਹਾਂ, ਲੇਕਿਨ ਇਹਦੇ 'ਚ ਖਾਸੀਅਤ ਕੀ ਆ ਕਿ ਅੱਜ ਹਰ ਡਿਜ਼ਾਈਨ ਦੇ ਵਿੱਚ ਆਪਾਂ ਨੂੰ ਦੋ ਕਲਰ ਨੇ ਮੈਡਮ ਹਰ ਡਿਜ਼ਾਈਨ ਦੇ ਵਿੱਚ, ਟੋਟਲ ਵਰਾਇਟੀ ਨਵੀਂ ਆ ਔਰ ਹਰ ਦੇ ਵਿੱਚ ਦੋ ਕਲਰ ਆਏ ਨੇ ਹਰ ਡਿਜ਼ਾਈਨ ਦੇ ਵਿੱਚ। ਇਹਦੇ ਕੁਛ ਕਰੀਬ ਦੇ ਉੱਤੇ ਆਈਟਮਾਂ ਨੇ, ਕੁਛ ਸਿਲਕ ਉੱਤੇ ਹੈ, ਕੁਛ ਇੰਬਰਾਇਡਰੀ ਹੈ, ਕਾਂਥਾ ਵਰਗ ਦੇ ਵਿੱਚ ਨੇ, ਕੁਛ ਸ਼ੈਡੋ ਵਰਗ ਦੇ ਵਿੱਚ ਹੈ, ਅਤੇ ਕੁਛ ਪਾਕਿਸਤਾਨੀ ਪ੍ਰਿੰਟ ਦੇ ਵਿੱਚ ਆਈਟਮਾਂ ਆਈਆਂ ਨੇ ਮੇਰੇ ਕੋਲ ਜੀ। ਐਕਸਕਲੂਸਿਵ ਵੀਡੀਓ ਹੈ ਨੇਹਾ ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਵਾਸਤੇ ਅਸੀਂ 3 ਨੰਬਰ ਦਿਖਾਉਣੇ ਨੇ ਬੁਕਿੰਗ ਵਾਸਤੇ, ਇਹ 3 ਨੰਬਰ ਨੇ, 3 ਨੰਬਰਾਂ 'ਤੇ ਵਟਸਐਪ ਚੱਲਦਾ। ਸਤਿ ਸ਼੍ਰੀ ਅਕਾਲ ਜੀ ਦਮਨ ਜੀ, ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇਹ 3 ਨੰਬਰ ਨੇ ਵਟਸਐਪ ਵਾਲੇ, ਜਿਨ੍ਹਾਂ 'ਤੇ ਵਟਸਐਪ ਚੱਲਦਾ, ਤੁਸੀਂ 1 ਨੰਬਰ, 2 ਨੰਬਰ, 3 ਨੰਬਰ ਕਿਸੇ 'ਤੇ ਵੀ ਕਾਲ ਕਰ ਲਓ, ਤੁਹਾਡੀ ਗੱਲ ਹੋ ਜਾਏਗੀ। ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਤੁਸੀਂ ਕੁਛ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਉਹ 3 ਨੰਬਰਾਂ 'ਚੋਂ ਕਿਸੇ ਵੀ ਨੰਬਰ 'ਤੇ ਪਿੱਕ ਭੇਜੇ, ਤੁਸੀਂ ਆਪਣੇ ਪੀਸ ਫਾਈਨਲ ਕਰਕੇ ਜਿੱਥੇ ਵੀ ਤੁਸੀਂ ਬੈਠੇ ਹੋ ਔਡਰ ਤੁਸੀਂ ਉੱਥੇ ਮੰਗਵਾ ਸਕਦੇ ਹੋ, ਚਾਹੇ ਤੁਸੀਂ ਇੰਡੀਆ ਬੈਠੇ ਹੋ, ਚਾਹੇ ਤੁਸੀਂ ਆਊਟ ਆਫ ਇੰਡੀਆ ਬੈਠੇ ਹੋ, ਹਰ ਜਗ੍ਹਾ ਪਾਰਸਲ ਪਹੁੰਚੇਗਾ। ਬਾਕੀ ਤੁਸੀਂ ਵੀਡੀਓ ਕਾਲ ਕਰਕੇ ਕੁਛ ਹੋਰ ਦੇਖਣਾ ਚਾਹੋ ਇਹਨਾਂ ਤੋਂ ਇਲਾਵਾ, ਜਿਵੇਂ ਤੁਹਾਨੂੰ ਜੋ ਮੈਂ ਦਿਖਾ ਰਿਹਾ ਵਾਂ, ਤੁਸੀਂ ਕੁਝ ਇਸ ਤੋਂ ਇਲਾਵਾ ਡਰੈਸਿਸ ਦੇਖਣੇ ਚਾਹੁੰਦੇ ਹੋ, ਸਾੜੀਆਂ ਦੇਖਣੀ ਚਾਹੁੰਦੇ ਹੋ, ਜਾਂ ਕੁਛ ਗਿਫਟਿੰਗ ਵਾਸਤੇ ਸੂਟ ਆਪਾਂ ਨੂੰ ਚਾਹੀਦੇ, ਜਿਵੇਂ 12-15 ਸੂਟ ਚਾਹੀਦੇ ਹੁੰਦੇ ਨੇ ਗਿਫਟਿੰਗ ਵਾਸਤੇ, ਆਪਾਂ ਉਹ ਵੀ ਵੀਡੀਓ ਕਾਲ ਕਰਕੇ ਦੇਖ ਸਕਦੇ ਹਾਂ। ਲਓ ਜੀ, ਫਸਟ ਤੁਹਾਨੂੰ ਪੀਸ ਦਿਖਾ ਰਿਹਾ, ਪਿਓਰ ਕਰੀਬ ਦੇ ਵਿੱਚ ਆਈਟਮ ਆਏਗੀ ਬੋਵਨ। ਇਹ ਸਾਰਾ ਬੋਵਨ ਹੈਗਾ ਬਾਂਧਨੀ ਦੇ ਵਿੱਚ, ਇਹ ਦੇਖੋ ਸਾਰੀ ਬਾਂਧਨੀ ਬਣੀ ਹੋਈ ਹੈ, ਤੁਹਾਨੂੰ ਮੈਂ ਦਿਖਾ ਰਿਹਾ ਉਲਟਾ ਕਰਕੇ। ਇਹ ਸਾਰਾ ਇਹ ਮਤਲਬ ਤਿੱਲਾ ਨਹੀਂ ਹੁੰਦਾ, ਸਾਰਾ ਧਾਗਾ ਹੁੰਦਾ ਇੱਕ ਤਰ੍ਹਾਂ ਦੀ, ਕਈ ਮਤਲਬ ਇਹ ਹੁੰਦੇ ਨੇ ਬੋਡੀ ਦੇ ਪਿੱਛੇ ਚੁੱਭਦਾ, ਇਹ ਉਹ ਨਹੀਂ ਹੈਗੀ, ਇਹ ਸਾਰਾ ਰੇਸ਼ਮ ਹੈ ਇੱਕ ਤਰ੍ਹਾਂ ਦਾ। ਉਹਦੇ ਵਿੱਚ ਸਾਰੀ ਪ੍ਰਿੰਟਿੰਗ ਹੈ, ਹਲਕੀ ਹਲਕੀ ਸਰਬੋਸਕੀ ਹੈ, ਨੀਚੇ ਪ੍ਰਿੰਟਿੰਗ ਦਾ ਬਾਰਡਰ ਹੈ, ਦੇਖੋ ਕਲਮਕਾਰੀ ਪ੍ਰਿੰਟ ਆ ਸਾਰਾ, ਇਹ ਉਹਦੇ ਉੱਪਰ ਆਊਟਿੰਗ ਹੈ ਤਿੱਲੇਕਾਰੀ ਦੀ, ਗੋਟੇ ਦੀ ਅਤੇ ਸਰਬੋਸਕੀ ਦੀ। ਉੱਪਰ ਨੈਕ ਜਿੰਨਾ ਆਪਣੀ ਤੁਸੀਂ ਮਰਜ਼ੀ ਨਾਲ ਬਣਾਉਣਾ, ਲੈਂਥ ਜਿੰਨੀ ਮਰਜ਼ੀ ਰੱਖੋ, ਫੁੱਲ ਬਾਜੂ ਦੀ ਆਪਸ਼ਨ ਹੈ, ਸੇਮ ਇਹਦੀ ਬੈਕ ਆਏਗੀ, 3 ਮੀਟਰ ਦੇ ਕਰੀਬ ਬੋਟਮ ਹੈ, 2.5 ਮੀਟਰ ਦੁਪੱਟਾ ਆਏਗਾ, ਉਹ ਵੀ ਜੋਰਜਟ ਔਰਗੈਂਜ਼ਾ ਇੱਕਦਮ ਫਾਲਿੰਗ ਕੱਪੜੇ ਦੇ ਵਿੱਚ, ਇੱਕ ਤਾਂ ਦੁਪੱਟੇ ਦੇ ਚਾਰੇ ਪਾਸੇ ਬਾਰਡਰ ਆ ਗਿਆ ਘੇਰੇ ਵਾਲਾ ਸੇਮ, ਫਿਰ ਇਹਦੇ ਨਾਲ ਨਾਲ ਸਮੋਸਾ ਲੇਸ ਦੇ ਤੀ ਅਤੇ ਉੱਪਰ ਪ੍ਰਿੰਟਿੰਗ ਦੇ ਤੀ, ਫਿਰ ਪ੍ਰਿੰਟਿੰਗ ਉੱਤੇ ਵੀ ਆਊਟਿੰਗ ਕਰਤੀ ਸਾਰੀ ਆਰੀ ਦੀ। ਵਿਨੋਦ ਜੀ ਸਤਿ ਸ਼੍ਰੀ ਅਕਾਲ ਜੀ, ਖਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ, ਵਿਨੋਦ ਜੀ ਸਤਿ ਸ਼੍ਰੀ ਅਕਾਲ ਜੀ, ਅਮਨ। ਲਓ ਜੀ, ਦੂਜਾ ਕਲਰ ਵਿੱਚ ਆਏਗਾ 'ਚ ਪਿਸਤਾ ਕਲਰ ਜੀ, ਬਹੁਤ ਐਕਸਕਲੂਸਿਵ ਚੀਜ਼ਾਂ ਤੁਹਾਨੂੰ ਦਿਖਾਈ ਦੀਆਂ ਸਾਰੀਆਂ ਜਿਹੜੀਆਂ। 2 ਕਲਰ ਨੇ, ਦੋਨੇ ਐਕਸਕਲੂਸਿਵ ਨੇ, ਜਿੰਨੀ ਮਰਜ਼ੀ ਲੈਂਥ ਰੱਖੋ, ਜਿੰਨਾ ਮਰਜ਼ੀ ਘੇਰਾ ਬਣਾਓ, ਕੋਈ ਤੁਹਾਨੂੰ ਦਿੱਕਤ ਨਹੀਂ ਹੈਗੀ ਬਣਾਉਣ ਦੇ ਵਿੱਚ ਇਹਦੇ 'ਚ। ਦਿਓ ਜੀ, ਪ੍ਰਾਈਜ਼ ਕੀ ਨਿਕਲਿਆ ਆਈਟਮ ਨੰਬਰ ਅੱਜ ਦੀ ਵੀਡੀਓ ਦੀ, ਇਹ 1 ਆ, ਅਤੇ ਪ੍ਰਾਈਜ਼ ਪਏਗਾ ਸਿਰਫ ਆਪਣਾ 6230 ਰੁਪਈਏ ਜੀ, 6230। ਹਾਂਜੀ, ਨਾਗਰਾਜ ਸਤਿ ਸ਼੍ਰੀ ਅਕਾਲ ਜੀ, ਜੰਦੂ ਜੀ ਸਤਿ ਸ਼੍ਰੀ ਅਕਾਲ, ਮਠਾੜੂ ਸਾਹਿਬ। ਲਓ ਜੀ, ਸੈਕਿੰਡ ਆਈਟਮ ਆਏਗੀ ਮੇਰੇ ਕੋਲ, ਇਹ ਕੈਲਕਟਾ ਦਾ ਕੰਮ ਆ ਸਾਰਾ ਜੀ, ਇਹਦਾ ਸ਼ੈਡੋ ਵਰਕ ਹੁੰਦਾ ਹੈ ਸਾਰਾ, ਇਹ ਇੱਕ ਹੁੰਦੀ ਹੈ ਲਖਨਊ ਦੀ ਸ਼ੈਡੋ, ਇਹ ਹੁੰਦੀ ਕਲਕੱਤਾ ਦੀ ਸ਼ੈਡੋ ਸਾਰੀ, ਜਿਹੜੇ ਲਖਨਊ ਥੋੜ੍ਹਾ ਜਿਹਾ ਕੋਸਟਲੀ ਹੁੰਦਾ, ਇਹ ਥੋੜ੍ਹਾ ਜਿਹਾ ਰੀਜ਼ਨੇਬਲ ਹੁੰਦਾ, ਕਿਉਂਕਿ ਇਹ ਬੰਗਾਲੀ ਕਾਰੀਗਰ ਹੈ, ਰੀਜ਼ਨੇਬਲ ਰੇਂਜ 'ਚ ਮਾਲ ਬਣ ਜਾਂਦਾ ਸਾਰਾ। ਇਹ ਸਾਰਾ ਦੇਖੋ, ਇੱਕ ਤਾਂ ਸੈਲਫ ਇੰਬਰਾਇਡਰੀ ਆ ਗਈ, ਫਿਰ ਇੱਕ ਕਲਰ ਸਾਰਾ ਟੋਟਲ ਹੈਂਡਵਰਕ ਆ ਜੀ, ਇਹ ਆਹ ਦੇਖੋ ਉਲਟਾ ਪਾਸਾ, ਇਹ ਟੋਟਲ ਸਾਰਾ ਹੈਂਡ ਆ, ਪੂਰੀ ਸ਼ਰਟ ਦਾ ਫਰੰਟ ਆਏਗਾ, ਫਿਰ ਉੱਪਰ ਨੈਕ ਉੱਤੇ ਵੀ ਇੰਬਰਾਇਡਰੀ ਆ ਗਈ ਸਾਰੀ। ਇਹਦੇ 'ਚ ਪੀਸ ਸਿਲੈਕਟਡ ਨੇ ਜੀ, ਕੋਈ ਜ਼ਿਆਦਾ ਕੁਆਂਟਿਟੀ ਨਹੀਂ ਹੈਗੀ। ਆਹ ਦੇਖੋ ਬਾਜ਼ੂ 'ਤੇ ਕੰਮ ਆਏਗਾ, ਦੁਪੱਟਾ ਵਾਹ ਭਾਅ ਜੀ ਹੁਣ, ਜਿਹੜਾ ਜੋਰਜਟ 'ਤੇ ਆ ਜੀ ਇਹ, ਨਾਲ ਬਟਰ ਸਿਲਕ ਦੀ ਬੋਟਮ ਹੈ, ਅਤੇ ਦੁਪੱਟਾ ਆਏਗਾ ਸ਼ਿਫੋਨ ਦੇ ਵਿੱਚ। ਇਹ ਦੁਪੱਟੇ ਦੇ ਕੋਰਨਰ ਹੈ ਦੋਨੇ, ਸੈਂਟਰ 'ਚ ਬੂਟੀਆਂ ਨੇ, ਨਾਲ ਨਾਲ ਪਾਈਪਿੰਗ ਹੈ। ਇਹ ਹੈਗਾ ਗ੍ਰੇ ਕਲਰ, ਅਤੇ ਦੂਜਾ ਹੈਗਾ ਪੀਚ ਕਲਰ, ਦੋਨੇ ਪੀਸ ਸੁਪਰ ਨੇ ਜੀ, ਹਲੇ ਉਹਨਾਂ ਦਾ ਡਿਜ਼ਾਈਨ ਮਾੜਾ ਮੋਟਾ ਫਰਕ ਹੋਏਗਾ, ਲੇਕਿਨ ਰੇਟ ਸੇਮ ਹੀ ਆ, ਲੇਕਿਨ ਪੀਸ ਦੋਨੇ ਹੀ ਬੰਬ ਨੇ ਜੀ ਹਲੇ। ਦਿਓ ਜੀ, ਪ੍ਰਾਈਜ਼ ਕੀ ਨਿਕਲਿਆ ਬੇਟੇ, ਆਈਟਮ ਨੰਬਰ 2 ਹੈ, ਸਿਰਫ 2620 ਰੁਪਏ ਰੇਟ ਨਿਕਲਿਆ ਦਾ ਜੀ। ਜੈਸਮੀਨ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ, ਹੇਮਲਤਾ ਜੀ ਸਤਿ ਸ਼੍ਰੀ ਅਕਾਲ ਜੀ, ਕੁਲਵਿੰਦਰ ਜੀ ਸਤਿ ਸ਼੍ਰੀ ਅਕਾਲ, ਔਲਫ ਸਾਹਿਬ। ਉਹ ਜੀ ਕੈਚ ਦੇਣਾ ਜਿਹੜਾ, ਇਹ ਸਾਰਾ ਡੋਰੀ ਦਾ ਕੰਮ ਹੈ, ਔਰਗੈਂਜ਼ਾ ਦੀ ਚੁੰਨੀ ਹੈ ਲਹਿਰੀਏ ਦੇ ਵਿੱਚ। ਦੇਖੋ ਸਾਡੇ ਕੋਲ ਚੀਜ਼ਾਂ ਬਿਲਕੁਲ ਐਕਸਕਲੂਸਿਵ ਹੀ ਤੁਹਾਨੂੰ ਮਿਲਣਗੀਆਂ ਜੀ, ਇਹਦੀਆਂ ਪੂਰੀ ਸ਼ਰਟ ਦੇ ਉੱਤੇ ਫਰੰਟ ਦੇ ਉੱਤੇ ਬੂਟੀ ਆਏਗੀ ਰੇਸ਼ਮ ਦੀ, ਨੀਚੇ ਬਾਰਡਰ ਆਏਗਾ ਸੇਮ, ਨੀਚੇ ਇਸ ਤਰ੍ਹਾਂ ਲੇਸ ਆਏਗੀ ਸਾਰੀ, ਤਾਂ ਇਹ ਪੂਰੀ ਇੰਬਰਾਇਡਰੀ ਆਏਗੀ ਪੂਰੀ ਸ਼ਰਟ ਦੇ ਫਰੰਟ ਉੱਤੇ। ਨਾਲ ਦੇਖੋ ਦੁਪੱਟਾ, ਦੁਪੱਟੇ 'ਤੇ ਵੀ ਸੇਮ ਲੇਸ ਵੀ ਆ ਗਈ,
ਇੰਬਰਾਇਡਰੀ ਵੀ ਆ ਗਈ ਉਹੀ, ਉੱਪਰ ਬੂਟੀ ਵੀ ਆ ਗਈ, ਨੀਚੇ ਸਾਰਾ ਲਹਿਰੀ ਆ ਗਿਆ। ਇਹ ਚੀਜ਼ਾਂ ਨੇ ਕੁਛ ਸੋਚ ਤੋਂ ਪਰੇ ਆਈਟਮਾਂ। ਲਾਈਟ ਗ੍ਰੀਨ ਕਲਰ ਹੈ, ਦੂਜਾ ਹੈਗਾ ਥੋੜ੍ਹਾ ਜਿਹਾ ਬ੍ਰਾਈਟ ਔਰੇਂਜ ਕਲਰ ਹੈ ਨਾ, ਠੀਕ ਹੈ। ਇਹ ਕਲਰ ਹਰ ਇੱਕ ਨੂੰ ਪਸੰਦ ਨਹੀਂ ਆਉਂਦਾ, ਲੇਕਿਨ ਪਾਇਆ ਹੋਇਆ ਬਹੁਤ ਅੱਛਾ ਲੱਗਦਾ ਜੀ। ਬ੍ਰਾਈਟ ਔਰੇਂਜ ਹੈ ਅਤੇ ਗ੍ਰੀਨ ਕਲਰ ਹੈ। ਐਕਸਕਲੂਸਿਵ ਡੁਪੀਅਨ ਦਾ ਸੂਟ ਹੈ 5 ਮੀਟਰ, ਔਰਗੈਂਜ਼ਾ ਦੀ ਚੁੰਨੀ ਹੈ ਲਹਿਰੀ। ਇਹਦੇ ਵਿੱਚ 3 ਨੰਬਰ ਆਈਟਮ 3490 ਰੁਪਏ ਰੇਟ ਨਿਕਲਿਆ ਜੀ, 3490। ਜਸਬੀਰ ਕੌਰ ਜੀ, ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਿਆ ਦੇਖੋ, ਥੋੜ੍ਹਾ ਜਿਹਾ ਸੋਬਰ ਆਰਟੀਕਲ ਹੈ, ਲੇਕਿਨ ਚੀਜ਼ ਬਹੁਤ ਸੋਹਣੀ ਹੈ। ਪ੍ਰਿੰਟਿੰਗ ਹੈ ਕਰੇਪ ਦੇ ਉੱਤੇ ਜੀ, ਆਲ ਓਵਰ ਪ੍ਰਿੰਟਿੰਗ ਹੈ ਸ਼ਰਟ ਦੇ ਉੱਤੇ, 2.5 ਮੀਟਰ ਕੱਪੜਾ ਵਾ। ਫਿਰ ਨੀਚੇ ਸੈਲਫ ਪ੍ਰਿੰਟਿੰਗ ਦਿੱਤੀ ਹੋਈ ਹੈ, ਉਹਦੇ ਉੱਪਰ ਬੂਟੀ ਆਏਗੀ। ਫਿਰ ਇਹ ਬਾਰਡਰ ਦਿੱਤਾ ਨਾਲ ਸਾਰਾ ਡਿਜ਼ਾਇਨਿੰਗ ਵਾਸਤੇ, ਇਹਨੂੰ ਆਪਾਂ ਚਾਕਾਂ 'ਤੇ ਘੇਰੇ 'ਤੇ ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹਾਂ। 2.5 ਮੀਟਰ ਪੂਰੀ ਸ਼ਰਟ ਦਾ ਫਰੰਟ ਪ੍ਰਿੰਟਿੰਗ, ਸੇਮ ਬੈਕ, ਕਰੇਪ ਦੀ ਬੋਟਮ ਹੈ ਸੇਮ ਕਲਰ ਦੀ ਨਾਲੇ ਦੀ, ਅਤੇ ਦੁਪੱਟਾ ਆਏਗਾ ਪਿਓਰ ਸ਼ਿਫੋਨ ਦੇ ਵਿੱਚ। ਦੇਖੋ ਦੁਪੱਟਾ ਪੱਲਿਆਂ 'ਤੇ ਪ੍ਰਿੰਟਿੰਗ ਥੋੜ੍ਹੀ ਜਿਹੀ ਹੈਵੀ ਆ। ਦੂਜਾ ਹੈਗਾ ਲਾਈਟ ਬਲੂ ਕਲਰ ਜੀ, ਪਿਓਰ ਕਰੇਪ ਦੇ ਉੱਤੇ ਪਿਓਰ ਸ਼ਿਫੋਨ ਦੀ ਚੁੰਨੀ। ਬਹੁਤ ਐਕਸਕਲੂਸਿਵ ਚੀਜ਼ ਆ ਜੀ, ਸੋਬਰ ਵੀ ਹੈ, ਰਿਚ ਲੁੱਕ ਵੀ ਹੈ, ਮਤਲਬ ਜੀ ਇਹਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗਰਚਾ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਆਈਟਮ ਨੰਬਰ 4 ਆ ਜੀ, ਪ੍ਰਾਈਜ਼ ਪਏਗਾ ਇਹਦਾ 2520 ਰੁਪਈਏ ਜੀ। ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਜੀ, ਜਸਬੀਰ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇੱਕ ਇਹ ਵੀ ਚੀਜ਼ ਦੇਖਣਾ ਜਿਹੜਾ ਚਿਕਨਕਾਰੀ ਦੇ ਵਿੱਚ ਆਈਟਮ ਆਈ ਹੈ, ਵੀ ਚੀਜ਼ ਬਹੁਤ ਐਕਸਕਲੂਸਿਵ ਹੈ ਜੀ ਇਹ। ਲਓ ਜੀ, ਕਿਆ ਚੀਜ਼ ਦੇਖਣਾ ਜਿਹੜਾ ਚਿਕਨਕਾਰੀ ਦੇ ਵਿੱਚ ਆਈਟਮ ਆਈ ਹੈ, ਇਹ ਸਾਰਾ ਚਿਕਨਕਾਰੀ ਹੈ। ਨੀਚੇ ਰੇਸ਼ਮ ਦਾ ਕੰਮ ਹੈ, ਉਹਦੇ ਉੱਪਰ ਵਾਈਟ ਪਰਲਸ ਦਾ ਕੰਮ ਹੈ, ਹਲਕਾ ਹਲਕਾ ਕੜਦਾਨਾ ਵੀ ਯੂਜ਼ ਕੀਤਾ ਹੋਇਆ, ਹਲਕਾ ਹਲਕਾ ਤਿੱਲਾ। ਦੇਖੋ ਸਿੱਪੀ ਪਰਲਸ, ਨੀਚੇ ਪੂਰਾ ਪਹਿਲਾਂ ਘੇਰਾ। ਕਲਰ ਬਹੁਤ ਪਿਆਰਾ, ਲਾਈਟ ਫਰੋਜ਼ੀ ਕਲਰ ਹੈ ਜਿਹੜਾ। ਪੂਰੀ ਇਹ 'ਚ 1-2-3 ਕਲੀਆਂ ਦਿੱਤੀਆਂ ਲਾਈਨਾਂ ਪੂਰੀਆਂ ਉੱਪਰ ਤੱਕ। ਫਿਰ ਨਾਲ ਹਲਕੀ ਬੂਟੀ ਹੈ, ਨਾਲ ਫਲਾਵਰ ਬੂਟੀ ਹੈ, ਪੂਰਾ ਜਾਲ ਆਏਗਾ ਸ਼ਰਟ ਦਾ ਉੱਪਰ ਤੱਕ। ਲੈਂਥ ਬਣੇਗੀ 45 ਤੱਕ, ਫੁੱਲ ਬਾਜੂ ਦੀ ਆਪਸ਼ਨ ਹੈ, ਬਾਕੀ ਤੁਸੀਂ ਲੈਂਥ ਜਿਹਦੀ ਮਰਜ਼ੀ ਬਣਾਓ। ਪਿਓਰ ਸ਼ਿਫੋਨ ਦੀ ਚੁੰਨੀ ਹੈ, ਉਹ ਵੀ ਦੁਪੱਟੇ ਦੇ ਵਿੱਚ ਵੀ ਹੈਵੀ ਪੈਨਲ ਹੈ, ਨਾਲ 2-2 ਲਾਈਨਾਂ ਨੇ, ਨਾਲ ਚਾਰੇ ਪਾਸੇ ਬਾਰਡਰ ਹੈ। ਇਹਦੇ ਨਾਲ ਬਟਰ ਸਿਲਕ ਦੀ ਬੋਟਮ ਹੈ, ਜੋਰਜਟ ਦੀ ਸ਼ਰਟ, ਬਟਰ ਦੀ ਬੋਟਮ, ਸ਼ਿਫੋਨ ਦੀ ਚੁੰਨੀ। ਦੂਜਾ ਕਲਰ ਹੈ ਲਵੈਂਡਰ ਮੋਵ ਕਲਰ ਹੈ ਜਿਹੜਾ, ਬਹੁਤ ਸੋਹਣਾ ਕਲਰ ਹੈ। ਦੇਖੋ ਐਮਬਰਾਇਡਰੀ, ਦੇਖੋ ਸਾਰਾ ਹੋਲਸ ਦਾ ਕੰਮ ਹੈ ਵਿੱਚ, ਇਹਦੇ 'ਚ ਪਿਓਰ ਜੋਰਜਟ ਹੈ ਜੀ। ਆਈਟਮ ਨੰਬਰ ਦਿਓ ਜੀ ਕਿ ਆਈਟਮ ਨੰਬਰ 5, ਪ੍ਰਾਈਜ਼ ਪਏਗਾ 5190। ਇਹਨੂੰ ਟਾਫਟਾ ਲਾ ਕੇ ਸਟਿਚ ਕਰਾਇਆ ਕਰੋ ਜੀ, ਕੋਟਨ ਟਾਫਟਾ ਲਵਾ ਲਿਆ ਕਰੋ। ਨੀਚੇ ਬੁਟੀਕ ਨੂੰ ਕਹਿਣਾ ਵੀ ਸਿੰਥੈਟਿਕ ਲਾਈਨਿੰਗ ਲਾਣੀ, ਟਾਫਟਾ ਕੋਟਨ ਲਾਣੀ, ਡਾਈ ਕਰਾ ਕੇ, ਉਹਦੇ ਨਾਲ ਸੂਟ ਦੀ ਗੇਟਅਪ ਜ਼ਿਆਦਾ ਵਧੀਆ ਆਉਂਦੀ ਆ। ਲਓ ਜੀ, ਕਿਆ ਦੇਖੋ ਕੰਟਰਾਸਟ, ਇਹ ਵੀ ਮੈਂ ਕਿਹਾ ਘੱਟੋ ਘੱਟ 1.5 ਮਹੀਨੇ ਬਾਅਦ ਮਾਲ ਆਇਆ ਅੱਜ, ਔਰ ਆਈਟਮ ਸੁਪਰ ਨੰਬਰ 1 ਜਾ ਰਹੀ ਹੈ ਜੀ ਇਹ। ਦੇਖੋ ਪੂਰੀ ਇੰਬਰਾਇਡਰੀ ਆ ਰੇਸ਼ਮ ਦੀ, ਜਿਸ ਕਲਰ ਦਾ ਬੇਸ ਆ ਉਸੇ ਕਲਰ ਦੀ ਇੰਬਰਾਇਡਰੀ ਹੈ, ਜੋਰਜਟ ਦਾ ਬੇਸ ਹੈ। ਨੀਚੇ ਹੈਵੀ ਘੇਰਾ ਆਏਗਾ, ਨੀਚੇ ਰੇਸ਼ਮ ਦਾ ਕੰਮ ਆ ਗਿਆ, ਨਾਲ ਸਿੱਪੀ ਆ ਗਈ, ਨਾਲ ਇਹ 'ਚ ਹਲਕਾ ਜਿਹਾ ਬਾਦਲੇ ਦਾ ਕੰਮ, ਗੋਟੇ ਦਾ, ਇਹ ਲੈਦਰ ਪੱਤੀ ਦਾ ਕੰਮ ਆਏਗਾ, ਨਾਲ ਸਿੱਪੀ ਦਾ ਜਨਮ ਲਿਆ। ਉੱਪਰ ਸ਼ੀਸ਼ੇ ਲੱਗੇ ਨੇ ਪਿੰਕ ਅਤੇ ਬਰਾਊਨ ਕਲਰ ਦੇ। ਇੱਦਾਂ ਹੀ ਉੱਪਰ ਕੁੜਤਾ ਪੱਟੀ ਨੈੱਕ ਆ ਗਿਆ, ਔਰ ਇਹਦੇ ਗੋਟੇ ਪੱਤੀ ਦਾ ਕੰਮ ਆ ਗਿਆ। ਪੂਰੀ ਸ਼ਰਟ ਦਾ ਫਰੰਟ ਹੈਵੀ ਹੈ, ਅਤੇ ਬੈਕ ਇਹਦੀ ਪਲੇਨ ਆਏਗੀ, ਫੁੱਲ ਬਾਜੂ ਦੀ ਆਪਸ਼ਨ ਹੈ। ਦੁਪੱਟਾ ਆਏਗਾ ਜਿਸ ਕਲਰ ਦਾ, ਨੈੱਕ 'ਤੇ ਬੋਰਡਰ ਦਿੱਤਾ, ਉਹਦਾ ਦੁਪੱਟਾ ਚਾਰੇ ਪਾਸੇ ਐਮਬਰਾਇਡਰੀ 'ਚ, ਔਰਗੈਂਜ਼ਾ ਦੀ ਚੁੰਨੀ ਹੈ, 4 ਸਾਈਡ ਦੁਪੱਟੇ 'ਚ ਵਰਕ ਆਏਗਾ ਸੇਮ। ਇਹਦੇ 'ਚ ਬੋਟਮ ਸੇਮ ਕਲਰ ਦੀ ਹੈ ਜੀ, ਜਿਸ ਕਲਰ ਦੀ ਸ਼ਰਟ ਹੈ, ਬੋਟਮ ਸੇਮ, ਕੰਟਰਾਸਟ ਨਹੀਂ ਕੀਤੀ, ਬੋਟਮ ਸਿੰਗਲ ਕਲਰ ਦੀ ਹੈ ਸ਼ਰਟ ਨਾਲ ਦੀ, ਅਤੇ ਦੁਪੱਟਾ ਕੰਟਰਾਸਟ ਹੈ। ਦੂਜਾ ਕਲਰ ਆਏਗਾ ਲੈਮਨ ਦੇ ਉੱਤੇ, ਲਾਈਟ ਬਲੂ ਕਲਰ। ਆਹ ਲੁੱਕ ਆਏਗੀ ਪੂਰੇ ਆਰਟੀਕਲ ਦੀ, ਸੁਪਰ ਆਈਟਮ ਹੈ ਜੀ। ਸੁਪਰ ਤੋਂ ਵੀ ਮਤਲਬ ਉੱਪਰ ਆਈਟਮ ਹੈ, ਜਿਵੇਂ ਸੋਬਰ ਵੀ ਆ, ਰਿਚ ਲੁੱਕ ਵੀ ਆ, ਔਰ ਬਹੁਤ ਹਾਈ ਟੇਸਟ ਜੀ। ਕੁਆਲਿਟੀ ਵਾਈਜ਼ ਵੀ ਫੈਬਰਿਕ ਬਹੁਤ ਪਿਆਰਾ, ਪਿਓਰ ਜੋਰਜਟ ਔਰ ਗੈਂਜ਼ਾ ਕੱਪੜੇ ਨੇ ਸਾਰੇ। ਆਈਟਮ ਨੰਬਰ ਇਹ 6 ਹੈ, ਅਤੇ ਪ੍ਰਾਈਜ਼ ਪਏਗਾ 6750। ਚਲੋ ਓਕੇ ਜੀ। ਲਓ ਜੀ, ਕਿਵੇਂ ਕੋਈ ਪ੍ਰਿੰਟਿੰਗ ਦੇ ਵਿੱਚ ਆਈਟਮ ਆਈ ਆ, ਕ੍ਰੋਸ ਸਟਿਚ ਦੇ ਵਿੱਚ ਪ੍ਰਿੰਟਿੰਗ ਆਈਟਮ ਆਈ ਆ। ਇਹ ਪਹਿਲਾਂ ਤੁਹਾਨੂੰ ਦੂਰੋਂ ਲੁੱਕ ਆਊਗੀ ਇੰਬਰਾਇਡਰੀ ਦੀ। ਗਰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਪਹਿਲਾਂ ਲੁੱਕ ਦੇਖੋ ਤੁਸੀਂ ਪੂਰੇ ਪੀਸ ਦੀ, ਅਤੇ ਤੁਹਾਨੂੰ ਦੂਰੋਂ ਇੱਦਾਂ ਲੱਗੂ ਜਿਵੇਂ ਇੰਬਰਾਇਡਰੀ ਕੀਤੀ ਹੁੰਦੀ ਸਾਰੀ ਵਾਲੀ, ਲੇਕਿਨ ਇਹ ਸਾਰੀ ਪ੍ਰਿੰਟਿੰਗ ਹੈ ਕ੍ਰੋਸ ਸਟਿਚ ਦੀ। ਉਹਦੇ ਉੱਪਰ ਸਿੰਪਲ ਸਰਬੋਸਕੀ ਹੈ, ਨਾਲ ਸਿੱਪੀ ਹੈ। 3 ਬੂਟੇ ਬਣੇ ਨੇ ਸ਼ਰਟ ਦੇ ਉੱਤੇ, ਇੱਕ ਨੀਚੇ ਆ ਗਿਆ ਘੇਰੇ 'ਤੇ, ਇੱਕ ਆ ਗਿਆ ਸਟਮਿਕ ਪੈਟਰਨ ਦੇ ਉੱਤੇ ਚਾਕ ਲੇਵਲ ਦੇ ਉੱਤੇ, ਇੱਕ ਆਏਗਾ ਚੈਸਟ ਤੋਂ ਉੱਪਰ। ਬੈਕ 'ਤੇ ਸੇਮ ਪ੍ਰਿੰਟਿੰਗ ਆਏਗੀ, ਜਿਵੇਂ ਨੀਚੇ ਲਾਈਨਾਂ ਬਣੀਆਂ ਨੇ, ਚੈੱਕ ਬਣੇ ਨੇ। ਬੋਟਮ ਪਲੇਨ ਆਏਗੀ,
ਜਿਸ ਕਲਰ ਦਾ ਦੁਪੱਟਾ ਵਾ ਦੁਪੱਟੇ ਦੇ ਵੀ ਪ੍ਰਿੰਟਿੰਗ ਬਹੁਤ ਪਿਆਰੀ ਦੇਖੋ ਇਸ ਤਰ੍ਹਾਂ ਜੀ ਇਹ ਫਲਾਵਰ ਬਣੇ ਨੇ ਦੁਪੱਟੇ 'ਚ ਚਾਰੇ ਪਾਸੇ ਬਾਰਡਰ ਦਿੱਤਾ ਹੋਇਆ ਹਲਕੀ ਹਲਕੀ ਸਰਵੋਸਕੀ ਆ ਦੁਪੱਟੇ ਉੱਤੇ ਕਲਰ ਮੈਚਿੰਗ ਕੁੱਲ ਮਿਲਾ ਕੇ ਮਤਲਬ ਬਹੁਤ ਸੋਹਣੀ ਹੈ ਜੀ ਇਹ ਹੈਗਾ ਦੇਖੋ ਲਾਈਟ ਜਾਂ ਕਰੀਮ ਦੇ ਨਾਲ ਹਲਕਾ ਜਿਹਾ ਗਰੀਨ ਕਲਰ ਹੈ ਇਹ ਹੈਗਾ ਕਰੀਮ ਦੇ ਨਾਲ ਯੈਲੋ ਕਲਰ ਹੈ ਉਹ ਜੀ ਚੀਜ਼ਾਂ ਅਸੀਂ ਵੀ ਬਹੁਤ ਐਕਸਕਲੂਸਿਵ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀ ਦੀ ਆ ਕਿਉਂਕਿ ਜਿਹੜਾ ਸਾਡੇ ਕੋਲ ਕਸਟਮਰ ਹੈ ਉਹਦੀ ਚੋਇਸ ਵੈਸੀ ਬਹੁਤ ਅੱਛੀ ਹੈ ਆਈਟਮ ਨੰਬਰ 7 ਹੈ ਜੀ ਪ੍ਰਾਈਜ਼ ਇਹਦਾ ਪਏਗਾ 5650 ਜੀ 5650 ਗੁਰਮੀਤ ਕੌਰ ਜੀ ਨੀਨਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਹ ਜੀ ਇੱਕ ਦੋ ਮੇਰੇ ਕੋਲ ਪੀਸ ਆਏ ਨੇ ਚਿਕਨਕਾਰੀ ਦੇ ਵਿੱਚ ਆਈਟਮ ਆਈਆਂ ਨੇ ਬਹੁਤ ਸੋਹਣੇ ਪੀਸ ਨੇ ਵੀ ਦੇਖੋ ਜਿਹੜਾ ਠੀਕ ਹੈ ਜੀ ਚਿਕਨਕਾਰੀ ਕਾਫੀ ਡਿਮਾਂਡ ਸੀ ਕਸਟਮਰ ਦੀ ਅਤੇ ਕੱਲ੍ਹ ਮੇਰੇ ਕੋਲ ਰਾਤੀ ਮਾਲ ਆਇਆ ਮੈਂ ਕਿਹਾ ਚਲੋ ਅੱਜ ਪਾ ਦਈਏ ਚਿਕਨਕਾਰੀ ਦੇ ਵਿੱਚ ਤੁਸੀਂ ਆਹ ਦੇਖੋ ਪਹਿਲਾਂ ਪੂਰੀ ਸ਼ਰਟ ਦਾ ਫਰੰਟ ਦੇਖੋ ਫਿਰ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦਾ ਕੀ ਚੀਜ਼ ਹੈਗੀ ਹੈ ਇਹ ਨੀਚੇ ਸਾਰਾ ਰੇਸ਼ਮ ਦਾ ਕੰਮ ਹੈ ਜੀ ਦੇਖੋ ਇਸ ਤੋਂ ਉਹਦੇ ਉੱਪਰ ਹਲਕੀ ਹਲਕੀ ਆਰੀ ਆ ਨਾਲ ਨਾਲ ਇਹਦੇ 'ਚ ਮੁਕੈਸ਼ ਹੈ ਫਿਰ ਆ ਨੀਚੇ ਰੇਸ਼ਮ ਦਾ ਕੰਮ ਹੈ ਇਹਦੇ ਉੱਪਰ ਜ਼ਿਗਜ਼ੈਗ ਆਰੀ ਆ ਗਈ ਫਿਰ ਇਹਦੇ 'ਚ ਫਲਾਵਰ ਬਣੇ ਨੇ ਰੋਜ਼ਿਸ ਬਣੇ ਸਾਰੇ ਦੇਖੋ ਇਸ ਤਰ੍ਹਾਂ ਜੀ ਇਹ ਸਾਰੇ ਰੋਜ਼ਿਸ ਬਣੇ ਨੇ ਪੂਰੀ ਐਮਬਰਾਇਡਰੀ ਹੈ ਵਿੱਚ ਨਾਲ ਹੈਵੀ ਮੁਕੈਸ਼ ਹੈ ਫਿਰ ਉੱਪਰ ਇਸ ਤਰ੍ਹਾਂ ਐਮਬਰਾਇਡਰੀ ਆ ਗਈ ਫਿਰ ਉੱਪਰ ਆਏਗਾ ਪੈਨਲ ਇਹਦੇ 'ਚ ਪੈਨਲ ਦੋ ਤਰ੍ਹਾਂ ਦਾ ਹੈਗਾ ਇੱਕ ਆਏਗਾ ਪੇਜ਼ਲੀ ਵਾਲਾ ਛੜੀ ਨਾਲ ਇੱਕ ਆਏਗਾ ਰਾਊਂਡਿੰਗ ਨਾਲ ਨਾਲ ਸ਼ੀਸ਼ੇ ਨੇ ਫੁੱਲ ਬਾਜ਼ੂ ਹੈ ਇਸ ਤਰ੍ਹਾਂ ਹੀ ਲਾਈਟ ਦੁਪੱਟਾ ਆਏਗਾ 3 ਮੀਟਰ ਬੋਟਮ ਆਏਗੀ ਕਰੇਪ ਦੀ ਅਗਰ ਤੁਸੀਂ ਡਾਈ ਕਰਾਓਗੇ ਡਾਈ ਦੇ ਚਾਰਜਿਸ ਐਕਸਟਰਾ ਹੋਣਗੇ ਲੇਕਿਨ ਇਹ ਜਿਹੜਾ ਆਪਾਂ ਨੂੰ ਰੈਡੀ ਪੀਸ ਪਏਗਾ ਮਤਲਬ 3 ਮੀਟਰ ਵਿਦ ਸਲਵਾਰ ਦੇ ਨਾਲ ਫਿਰ ਦੁਪੱਟਾ ਫੁੱਲ ਬਾਜ਼ੂ 8 ਨੰਬਰ ਆਈਟਮ 7300 ਜੀ 7300 ਸਤਪਾਲ ਕੌਰ ਜੀ ਸਤਿ ਸ਼੍ਰੀ ਅਕਾਲ ਜੀ ਜਸਪਾਲ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਮਲੀ ਸਾਹਿਬ ਲਓ ਜੀ ਕਿਹ ਵੀ ਚੀਜ਼ ਦੇਖਣਾ ਜਿਹੜਾ ਚਿਕਨਕਾਰੀ 'ਚ ਦੂਜੜ ਦੇਣਾ ਜੀ ਤੁਹਾਨੂੰ ਚਾਰ ਦਿਨ ਆਊਂਗਾ ਇਹ 'ਚ ਸਿੰਗਲ ਸਿੰਗਲ ਮਾਏ ਨੇ ਮਾਏ ਤਾਂ ਨੇਲ ਸੀਗਾ ਮਾਇਆ ਨੇਲ ਹੈ ਕੀ ਕੀਤਾ ਲਓ ਜੀ ਦੂਜੜ ਦੇਣਾ ਗਿਆ ਚਿਕਨਕਾਰੀ 'ਚ ਨੰਬਰ ਸੇਮ ਹੀ ਆ ਤੁਹਾਨੂੰ ਪੀਸ ਖੋਲ੍ਹ ਕੇ ਦਿਖਾ ਰਿਹਾ ਮੈਂ ਦੋਨੇ ਪੀਸ ਖੋਲ੍ਹ ਦੀ ਮੈਂ ਕਿਹਾ ਉੱਤੇ ਤੁਸੀਂ ਤਾਂ ਉੱਤੇ ਇੱਕ ਭੇਜਣੀ ਹੈ ਨੀਚੇ ਫਲਾਵਰ ਆ ਕੇ ਦੇਖੋ ਨਾਲ ਨਾਲ ਮੁਕੈਸ਼ ਆ ਗਈ ਇਹਦੇ 'ਚ ਵੀ ਪੈਨਲ ਦੋ ਤਰ੍ਹਾਂ ਦਾ ਆਏਗਾ ਸਾਰਾ ਯਾਰ ਇੱਕ ਪੈਨਲ ਆਏਗਾ ਛੜੀ ਦੇ ਨਾਲ ਉੱਪਰ ਰੋਜ਼ਿਸ ਬਣੇ ਨੇ ਇੱਕ ਆਏਗਾ ਸਾਰਾ ਇਸ 'ਤੇ ਬੂਟਾ ਪੈਟਰਨ ਆਏਗਾ ਸਾਰੇ ਇਹਦੇ 'ਚ ਲਓ ਜੀ ਆਹ ਲੁੱਕ ਆਏਗੀ ਜੀ ਆਈਟਮ ਨੰਬਰ 8 ਹੀ ਆ ਅਤੇ ਪ੍ਰਾਈਜ਼ ਇਹਦਾ ਪਏਗਾ ਜੀ 7300 ਰੁਪਈਆ ਤੁਹਾਨੂੰ ਦੋਨੇ ਦਿਨ ਸ਼ੋਅ ਕਰਦੇ ਇਕੱਲੇ ਇਕੱਲੇ ਜੀ ਲਓ ਜੀ ਨੈਕਸਟ ਤੁਹਾਨੂੰ ਦਿਖਾ ਰਿਹਾ ਹੁਣ ਚਿਕਨਕਾਰੀ ਕਲਰ ਦੇ ਵਿੱਚ ਆਈਟਮ ਆਈ ਹੈ ਇਹ ਵੀ ਚੀਜ਼ ਬਹੁਤ ਸੁਪਰ ਹੈ ਜੀ ਇਹਦੀ ਇਹ ਮਤਲਬ ਬਹੁਤ ਘੱਟ ਆਈਟਮ ਆਉਂਦੀ ਹੈ ਇਹ ਥੋੜ੍ਹਾ ਜਿਹਾ ਮਤਲਬ ਪਾਰਟੀ ਵੇਅਰ ਦੇ ਵਿੱਚ ਹੈ ਚਿਕਨਕਾਰੀ ਦਾ ਬੇਸ ਹੈ ਸਾਰਾ ਜੀ ਦੇਖੋ ਵਾਲਾ ਆ ਨੀਚੇ ਪੇਜ਼ਲੀ ਆ ਗਈਆਂ ਇਹ ਉੱਪਰ ਚਿਕਨਕਾਰੀ ਹੈ ਫਿਰ ਅਸੀਂ ਇਹਨੂੰ ਕਰਾਇਆ ਹਾਈਲਾਈਟ ਸਾਰਾ ਦੇਖੋ ਇੱਦਾਂ ਜੀ ਇਹਦੇ 'ਚ ਪਿਓਰ ਕਟਦਾਨੇ ਦਾ ਕੰਮ ਹੈ ਹਲਕਾ ਹਲਕਾ ਨੀਮ ਜ਼ਰੀ ਦੇ ਨਾਲ ਸਰਵੋਸਕੀ ਦਿੱਤੀ ਹੋਈ ਹੈ ਨੀਚੇ ਸਾਰਾ ਕਟਦਾਨੇ ਨਾਲ ਪਰਲ ਸੈੱਟ ਕੀਤਾ ਹੋਇਆ ਉੱਪਰ ਪੂਰੀਆਂ ਲਾਈਨਾਂ ਨੇ ਫਲਾਵਰ ਅਤੇ ਜ਼ਿਗਜ਼ੈਗ ਲਾਈਟ ਬਲੂ ਕਲਰ ਹੈ ਜੀ ਅਸਮਾਨੀ ਬਲੂ ਜਿੱਦਾਂ ਆਉਂਦਾ ਨਾ ਕੰਮ ਦੇਖੋ ਤੁਸੀਂ ਕਿੰਨੀ ਗੈਟਅਪ ਹੈ ਪੀਸ ਦੇ ਉੱਤੇ ਬਹੁਤ ਸੋਹਣੀ ਆਈਟਮ ਹੈ ਫਿਰ ਦੁਪੱਟਾ ਨਾਲ ਲਿੱਤਾ ਪਿਓਰ ਚਨੌਨ ਦਾ ਦੁਪੱਟਾ ਜੀ ਇਹਦੇ 'ਚ ਉਹਦੇ 'ਚ ਚਾਰੇ ਪਾਸੇ ਐਮਬਰਾਇਡਰੀ ਹੈ ਵਿੱਚ ਹਲਕਾ ਹਲਕਾ ਪਰਲਸ ਹੈ ਫੁੱਲ ਬਾਜੂ ਦੀ ਆਪਸ਼ਨ ਹੈ ਬੈਕ ਬੋਟਮ ਪਲੇਨ ਆਏਗੀ ਆਈਟਮ ਨੰਬਰ 9 ਆ ਅਤੇ ਪ੍ਰਾਈਜ਼ ਪਏਗਾ ਆਪਾਂ ਨੂੰ 7610 ਰੁਪਈਏ ਦਾ ਜੀ ਲਓ ਜੀ ਕਿਹ ਵੀ ਚੀਜ਼ ਆਏਗੀ ਚਿਕਨਕਾਰੀ ਦੇ ਵਿੱਚ ਦੇਖੋ ਇਸ ਤਰ੍ਹਾਂ ਜੀ ਚੀਜ਼ ਬਹੁਤ ਸੋਹਣੀ ਹੈ ਚਿਕਨਕਾਰੀ ਦਾ ਬਾਰਡਰ ਆਏਗਾ ਨੀਚੇ ਜੀ ਇਸ ਤਰ੍ਹਾਂ ਜ਼ਿਗਜ਼ੈਗ ਐਮਬਰਾਇਡਰੀ ਫਿਰ ਹਲਕੀ ਬੂਟੀ ਅਤੇ ਉੱਪਰ ਆ ਜਾਲ ਆਏਗਾ ਲਾਈਨਾਂ ਦੇ ਵਿੱਚ ਇੱਕ ਆਏਗਾ ਸਾਰਾ ਇਸ ਤਰ੍ਹਾਂ ਹੈਵੀ ਜਾਲ ਇੱਕ ਆਏਗਾ ਸਾਰਾ ਜ਼ਿਗਜ਼ੈਗ ਦੇ ਵਿੱਚ ਇਹ ਪੂਰਾ ਫਰੰਟ ਹੈਵੀ ਆ ਗਿਆ ਜਿਹੜਾ ਫਿਰ ਉੱਪਰ ਇਹਦੇ 'ਚ ਐਮਬਰਾਇਡਰੀ ਆ ਗਈ ਸਾਰੀ ਨੋਟ ਦੀ ਇਹ ਚੀਜ਼ਾਂ ਨੇ ਕਲਾਕਾਰੀ ਵਾਲੀਆਂ ਚੀਜ਼ਾਂ ਬਹੁਤ ਸੁਪਰ ਪੀਸ ਆ ਦੇਖੋ ਪੂਰੀ ਸ਼ਰਟ ਦਾ ਫਰੰਟ ਹੈਵੀ ਆਏਗਾ ਬਾਜ਼ੂ 'ਤੇ ਕੰਮ ਆਏਗਾ ਬੈਕ ਬੋਟਮ ਪਲੇਨ ਆਏਗੀ ਅਤੇ ਦੁਪੱਟੇ 'ਤੇ ਚਾਰੇ ਪਾਸੇ ਐਮਬਰਾਇਡਰੀ ਵਿੱਚ ਨਾਲ ਨਾਲ ਬੂਟੀ ਜੋਰਜਟ ਦੀ ਸ਼ਰਟ ਸ਼ਿਫੋਨ ਦੀ ਚੁੰਨੀ ਬਟਰ ਸਿਲਕ ਦੀ ਬੋਟਮ ਅਤੇ ਪ੍ਰਾਈਜ਼ ਵੀ ਬਹੁਤ ਰੀਜ਼ਨੇਬਲ ਇਹਨੂੰ ਆਪਾਂ ਡਾਈ ਵੀ ਕਰਾ ਸਕਦੇ ਹਾਂ ਜੀ ਕੋਈ ਵੀ ਰੰਗ ਡਾਈ ਕਰਾਉਣਾ ਪੇਸਟਲ ਕਲਰ ਜਿਵੇਂ ਉੱਪਰ ਕਲਰ ਲੱਗੇ ਨਾ ਆਪਾਂ ਉਹਨੂੰ ਦੇਖ ਕੇ ਜਿਵੇਂ ਕੋਈ ਲਾਈਟ ਪਿੰਕ ਕਰਾਉਣਾ ਚਾਹੁੰਦੇ ਹਾਂ ਜਾਂ ਕੋਈ ਪੀਚ ਜਾਂ ਲਾਈਟ ਸਕਾਈ ਬਲੂ ਜਾਂ ਗ੍ਰੇ ਮਤਲਬ ਕੋਈ ਵੀ ਰੰਗ ਆਪਾਂ ਤੁਹਾਡੀ ਚੋਇਸ ਹੈ ਡਾਈ ਹੋ ਜਾਏਗਾ ਉਹ ਆਈਟਮ ਨੰਬਰ 10 ਪ੍ਰਾਈਜ਼ ਪਏਗਾ 5020 ਰੁਪਏ ਜੀ 5020 ਜਗਜੀਤ ਟਿਵਾਣਾ ਜੀ ਸਤਿ ਸ਼੍ਰੀ ਅਕਾਲ ਜੀ
ਅਰਸ਼ ਜੀ ਸਤਿ ਸ਼੍ਰੀ ਅਕਾਲ ਲਓ ਜੀ ਇਹ ਵੀ ਦੇਣਾ ਪ੍ਰਿੰਟਿੰਗ ਦੇ ਵਿੱਚ ਆਈਟਮ ਆਈ ਹੈ ਇਹ ਸਾਰਾ ਚਿਕਨਕਾਰੀ ਦੇ ਨਾਲ ਆਈਟਮ ਆਏਗੀ ਜੀ ਦੇਖੋ ਸਾਨੂੰ ਜਿਹੜੇ ਪੰਜ ਛੇ ਡਿਜ਼ਾਈਨ ਨਵੇਂ ਆਏ ਚਿਕਨਕਾਰੀ ਦੇ ਇਹ ਪੂਰੀ ਸ਼ਰਟ ਦਾ ਫਰੰਟ ਪੈਨਲ ਆਏਗਾ ਜਿਹੜਾ ਪੈਨਲ ਆਏਗਾ ਉਹਦੇ 'ਚ ਪੂਰੀ ਆਊਟਿੰਗ ਹੋਏਗੀ ਇਸ 'ਚ ਨੋਟ ਦਾ ਕੰਮ ਹੈ ਰੇਸ਼ਮ ਦਾ ਕੰਮ ਹੈ ਛੋਟੇ ਵੱਡੇ ਪਰਲਸ ਲੱਗੇ ਨੇ ਨਾਲ ਨਾਲ ਵਾਈਟ ਕਰਦਾਨਾ ਵੀ ਹੈ ਅਤੇ ਨਾਲ ਸਾਰੀ ਸਿੱਪੀ ਹੈ ਇਹ ਪੈਨਲ ਆਏਗਾ ਨੀਚੇ ਪਹਿਲਾਂ ਹੈਵੀ ਘੇਰ ਆਏਗਾ ਬਾਰਡਰ ਇਸ ਤਰ੍ਹਾਂ ਇਹਦੇ 'ਚ ਸਾਈਡਾਂ ਉੱਤੇ ਦੋ ਬਾਰਡਰ ਆ ਗਏ ਛੋਟੇ ਵੱਡੇ ਨੈੱਕ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਸ਼ੇਪ ਦੇਣੀ ਹੈ ਬੋਟਮ ਪਲੇਨ ਹੈ ਫੁੱਲ ਬਾਜੂ ਦੀ ਆਪਸ਼ਨ ਹੈ ਦੁਪੱਟਾ ਆਏਗਾ ਪਿਓਰ ਜੋਰਜਟ ਔਰਗੈਂਜ਼ਾ ਦਾ ਉਹਦੇ 'ਤੇ ਪ੍ਰਿੰਟਿੰਗ ਵੀ ਹੈ ਵੀਵਿੰਗ ਵੀ ਹੈ ਆਈਟਮ ਘੱਟੋ ਘੱਟ ਵੀ ਡੇਢ ਮਹੀਨੇ ਬਾਅਦ ਆਈਟਮ ਆਈ ਜੀ ਅੱਜ ਇਹ ਨਾਲ ਦੁਪੱਟੇ 'ਤੇ ਪਰਲਸ ਵੀ ਹੈ ਆਹ ਲੁੱਕ ਆਏਗੀ ਪੂਰੇ ਆਰਟੀਕਲ ਦੀ ਦਿਓ ਜੀ ਪ੍ਰਾਈਜ਼ ਕੀ ਨਿਕਲਿਆ ਆਈਟਮ ਨੰਬਰ 11 ਅਤੇ ਪ੍ਰਾਈਜ਼ ਪਏਗਾ ਇਹਦਾ 5850 ਰੁਪਈਏ ਜੀ ਲਓ ਜੀ ਇੱਕ ਇਹ ਵੀ ਚੀਜ਼ ਬਹੁਤ ਪਿਆਰੀ ਹੈ ਚਿਕਨਕਾਰੀ ਦੇ ਵਿੱਚ ਆਈਟਮ ਆਏਗੀ ਇਹ ਚਿਕਨਕਾਰੀ ਵਿਦ ਮੁਕੈਸ਼ ਆਈਟਮ ਆਈ ਜੀ ਇਹ ਸਾਰਾ ਮੁਕੈਸ਼ ਦੀ ਵਰਾਇਟੀ ਆਏਗੀ ਵਿੱਚ ਇਹਦੇ ਇੱਕ ਲਾਈਨ ਉੱਪਰ ਤੱਕ ਇੱਕ ਲਾਈਨ ਆਏਗੀ ਪੇਸ ਦੀ ਵਾਲੀ ਚਿਕਨਕਾਰੀ ਦੇ ਵਿੱਚ ਸ਼ੈਡੋ ਦਾ ਕੰਮ ਸਾਰਾ ਇਸ ਤਰ੍ਹਾਂ ਦੇਖੋ ਆਊਟੇ ਪਾਸੇ ਕੰਮ ਤੋਂ ਨਜ਼ਰ ਆ ਰਿਹਾ ਬਹੁਤ ਐਕਸਕਲੂਸਿਵ ਹੈ ਜੀ ਪੂਰੀ ਸ਼ਰਟ ਦਾ ਫਰੰਟ ਹੈਵੀ ਆਏਗਾ ਨੈੱਕ ਦਾ ਹੋ ਬੇਟੇ ਨੈੱਕ 'ਤੇ ਦੇਖੋ ਕਿੰਨਾ ਪਿਆਰਾ ਬਣਿਆ ਉੱਤੇ ਵੀ ਸ਼ੇਪ ਨੀਚੇ ਗਲਾਸ ਸ਼ੇਪ ਨੈੱਕ ਦਿੱਤਾ ਉਹਦੇ 'ਤੇ ਸਾਰਾ ਮੁਕੈਸ਼ ਦੀ ਇੱਕ ਲਾਈਨ ਦਿੱਤੀ ਪਹਿਲਾਂ ਬੋਰਡਰ ਫਿਰ ਇਹਦੇ 'ਚ ਰਾਊਂਡਿੰਗ ਮੁਕੈਸ਼ ਦਿੱਤੀ ਨੀਚੇ ਚਿਕਨਕਾਰੀ ਦਿੱਤੀ ਇਸ ਤਰ੍ਹਾਂ ਹੀ ਫੁੱਲ ਬਾਜ਼ੂ ਬਣ ਕੇ ਦੁਪੱਟੇ 'ਤੇ ਬੋਰਡਰ ਆਏਗਾ ਬੋਟਮ ਪਲੇਨ ਆਏਗੀ 3 ਮੀਟਰ ਵਾਈਟ ਕਰੇਪ ਦੇ ਵਿੱਚ ਅਤੇ ਆਈਟਮ ਨੰਬਰ 12 ਪ੍ਰਾਈਜ਼ ਪਏਗਾ ਸਿਰਫ ਇਹਦਾ 6870 6870 ਰੁਪਈਏ ਦੇਖੋ ਅਸੀਂ ਤੁਹਾਨੂੰ ਵਾਈਟ ਦੇ ਵਿੱਚ ਵੀ ਪੂਰੀ ਵਰਾਇਟੀ ਦਿਖਾਈ ਹੈ ਹਰ ਚੀਜ਼ ਆਪਣੇ ਕੋਲ ਮਿਲਦੀ ਹੈ ਇੱਥੇ ਹਰ ਚੀਜ਼ ਲਓ ਜੀ ਅੱਜ ਮੈਂ ਕਿਹਾ ਚਲੋ ਵਾਈਟ ਦੇ 5-4 ਪੀਸ ਪਾ ਦਈਏ ਇਹ ਵੀ ਦੇਖੋ ਪੀਸ ਤੁਸੀਂ ਜਿਹੜਾ ਇਹ ਵੀ ਹਲਕਾ ਜਿਹਾ ਕੜਦਾਨਾ ਯੂਜ਼ ਕੀਤਾ ਹੋਇਆ ਲੇਕਿਨ ਹੈ ਬੇਸਿਕਲੀ ਸਾਰਾ ਚਿਕਨਕਾਰੀ ਹੋਈ ਹੈ ਥੋੜ੍ਹਾ ਜਿਹਾ ਉਹਨੂੰ ਨਵੀਂ ਲੁੱਕ ਦਿੱਤੀ ਉਹਦੇ 'ਚ ਕੜਦਾਨਾ ਯੂਜ਼ ਕਰਤਾ ਲੈਮਨ ਕਲਰ ਦਾ ਗ੍ਰੀਨ ਕਲਰ ਦਾ ਅਤੇ ਹਲਕਾ ਜਿਹਾ ਮੋਵ ਕਲਰ ਦਾ ਇਹਨੂੰ ਵੀ ਆਪਾਂ ਡਾਈ ਕਰਾ ਸਕਦੇ ਹਾਂ ਨੀਚੇ ਪਹਿਲਾਂ ਚਿਕਨਕਾਰੀ ਦਾ ਬੋਰਡਰ ਆ ਗਿਆ ਫਿਰ ਛੋਟੇ ਵੱਡੇ ਬੋਰਡਰ ਫਿਰ ਪੇਜਰੀ ਆ ਗਈ ਹੈਵੀ ਫਿਰ ਉੱਪਰ ਆਏਗਾ ਪੈਨਲ ਇਸ ਤਰ੍ਹਾਂ ਇਹਦੇ 'ਚ ਵੀ ਦੋ ਲਾਈਨਾਂ ਇੱਕ ਲਾਈਨ ਯੈਲੋ ਦੀ ਆ ਗਈ ਫਿਰ ਕੜਦਾਨਾ ਲਾਈਟ ਬਲੂ ਆ ਗਿਆ ਫਿਰ ਪਿੰਕ ਦੀ ਲਾਈਨ ਆ ਗਈ ਫਿਰ ਕੜਦਾਨਾ ਲੈਮਨ ਆ ਗਿਆ ਮਤਲਬ ਉਸ ਤਰ੍ਹਾਂ ਉਹਨੂੰ ਡਿਵਾਈਡ ਕਰਕੇ ਕਲਰ ਮੈਚਿੰਗ ਸੈੱਟ ਕੀਤੀ ਸਾਰੀ ਇਹਦੇ 'ਚ ਇਸ ਤਰ੍ਹਾਂ ਅਤੇ ਫੁੱਲ ਬਾਜ਼ੂ ਆਏਗੀ ਬੈਕ ਇਹਦੀ ਪਲੇਨ ਹੁੰਦੀ ਹੈ ਬੋਟਮ 3 ਮੀਟਰ ਕਰੇਪ ਦੀ ਦੁਪੱਟਾ ਨਾਲ ਦੁਪੱਟੇ 'ਤੇ ਇਸ ਤਰ੍ਹਾਂ ਹੀ ਬੋਰਡਰ ਆਏਗਾ ਹਲਕੀ ਬੂਟੀ ਆਏਗੀ ਵਿੱਚ ਇਹਦੇ ਆਈਟਮ ਨੰਬਰ 13 'ਤੇ ਪ੍ਰਾਈਜ਼ ਪਏਗਾ ਆਪਾਂ ਨੂੰ ਸਿਰਫ 7500 ਰੁਪਈਏ ਦਾ ਜੀ 7500 ਓਨਲੀ ਚਲੋ ਅੱਗੇ ਜੀ ਲਓ ਜੀ ਕਿਆ ਚੀਜ਼ ਆਏਗੀ ਇਹ ਮਲਸ ਕੋਟਨ ਦੇ ਉੱਤੇ ਆਈ ਗਿਆ ਜਿਵੇਂ ਕੋਟਨ ਦੇ ਮਲਸ ਕੋਟਨ ਹੈ ਪਿਓਰ ਦੇ ਵਿੱਚ ਪਾਕਿਸਤਾਨੀ ਜਿਹੜੀ ਕੋਟਨ ਆਉਂਦੀ ਨਾ ਆਹ ਦੇਖੋ ਤੁਸੀਂ ਚੀਜ਼ ਦੇਖੋ ਗੈਟਅਪ ਦੇਖੋ ਪੀਸ ਤੁਸੀਂ ਇਹਦੇ ਉੱਪਰ ਕੰਮ ਦੇਖੋ ਸਾਰਾ ਟੋਟਲ ਇਹ ਆ ਦੇਖੋ ਬੈਕ ਤੋਂ ਕੰਮ ਤੋਂ ਨਾ ਇਹ ਬੈਕ ਰੋਟੀ ਪਾਸੇ ਸੀਗਾ ਜੀ ਪੂਰੀ ਹੈਵੀ ਜਾਲ ਆਏਗਾ ਫਰੰਟ ਪੈਨਲ ਦੇ ਵਿੱਚ ਉਹਦੇ 'ਚ ਇੱਕ ਤਾਂ ਰੇਸ਼ਮ ਦਾ ਕੰਮ ਹੈ ਸਾਰਾ ਚਿਕਨਕਾਰੀ ਦਾ ਇਹਦੇ ਨਾਲ ਸਾਰੀ ਜਾਲੀ ਬਣੀ ਹੋਈ ਹੈ ਦੇਖੋ ਇਸ ਤਰ੍ਹਾਂ ਇਹ ਸਭ ਤੋਂ ਮਿਹਨਤ ਦਾ ਕੰਮ ਹੁੰਦਾ ਜਾਲੀ ਬਣਾਉਣੀ ਇਹਦੇ 'ਚ ਪੂਰੀ ਸ਼ਰਟ ਦਾ ਫਰੰਟ ਉੱਪਰ ਫਿਰ ਨੈੱਕ ਦੀ ਆਪਸ਼ਨ ਦਿੱਤੀ ਹੋਈ ਹੈ ਸਾਈਡਾਂ ਦਾ ਪੈਨਲ ਉੱਤੇ ਹੈ ਉਹਦੇ 'ਚ ਮੁਕਿਆਜ ਦਿੱਤੀ ਸਾਰੀ ਫਿਰ ਸਾਈਡਾਂ 'ਤੇ ਬੂਟੀ ਹੈ ਫੁੱਲ ਬਾਜ਼ੂ ਹੈ ਨਾਲ ਦੁਪੱਟਾ ਵੀ ਮਲਸ ਕੋਟਨ ਦਾ ਹੀ ਨਾਲ ਦੁਪੱਟਾ ਵਾ ਇਹ ਵੀ ਡਾਈ ਹੋ ਜਾਏਗਾ ਤੁਸੀਂ ਕੋਈ ਵੀ ਰੰਗ ਕਹੋਗੇ ਗ੍ਰੇ ਪਿੰਕ ਪੀਚ ਲੈਮਨ ਕੋਈ ਵੀ ਕਹੋਗੇ ਡਾਈ ਦਿਨ ਅਸੀਂ ਕਰਾ ਕੇ ਭੇਜਾਂਗੇ ਲਓ ਜੀ ਨਾਲ ਇਹਦੇ 3 ਮੀਟਰ ਬੋਟਮ ਆਏਗੀ ਤੁਸੀਂ ਕਹੋਗੇ ਕਰੇਪ ਦੇ ਦਿਆਂਗੇ ਜੇ ਕੋਟਨ ਕਹੋਗੇ ਕੋਟਨ ਦੇ ਦਿਆਂਗੇ ਕ੍ਰੱਸ਼ ਕੋਟਨ 14 ਨੰਬਰ ਆਈਟਮ 5820 ਰੁਪਈਏ ਜੀ 5820 ਲਓ ਜੀ ਕਿਹਾ ਔਰਗੈਂਜ਼ਾ ਉੱਤੇ ਆ ਗਈ ਦੇਖੋ ਚਿਕਨਕਾਰੀ ਹਰ ਬੇਸ ਤੁਹਾਨੂੰ ਦਿਖਾ ਰਿਹਾ ਜੋਰਜਟ 'ਤੇ ਵੀ ਆ ਰਹੀ ਹੈ ਕਰੇਪ 'ਤੇ ਵੀ ਆ ਰਹੀ ਹੈ ਇਹ ਹੁਣ ਆ ਗਈ ਔਰਗੈਂਜ਼ਾ ਉੱਤੇ ਜੀ ਪਿਓਰ ਔਰਗੈਂਜ਼ਾ ਇਹਦੇ ਉੱਪਰ ਦੋ ਤਰ੍ਹਾਂ ਦੇ ਬੂਟੇ ਬਣੇ ਨੇ ਪੈਨਲ ਪਹਿਲਾਂ ਤੁਸੀਂ ਦੇਖੋ ਇਸ ਤਰ੍ਹਾਂ ਪੈਨਲ ਆ ਗਿਆ ਜਿਹੜਾ ਪੈਨਲ ਦੇ ਵਿੱਚ ਸਾਰੀ ਮੁਕੈਸ਼ ਦਿੱਤੀ ਫਲਾਵਰ ਸਾਰੀ ਇਸ ਤੋਂ ਸੈਂਟਰ ਵਿੱਚ ਸਾਰੇ ਰੇਸ਼ਮ ਦੀ ਬੂਟੀ ਇਹਦੇ 'ਚ ਨਾਲ ਨਾਲ ਮੁਕੈਸ਼ ਹੈ ਅਤੇ ਉੱਪਰ ਆਏਗਾ ਕੁੜਤਾ ਪੱਟੀ ਨੈੱਕ ਇਹਦੇ 'ਚ ਇਸ ਤਰ੍ਹਾਂ ਹੀ ਬੈਕ ਉੱਤੇ ਬੂਟਾ ਆਏਗਾ ਫੁੱਲ ਬਾਜੂ ਦੀ ਆਪਸ਼ਨ ਹੈ ਇਹ ਨਾਲ ਦੁਪੱਟਾ ਆਏਗਾ ਦੁਪੱਟੇ 'ਤੇ ਬੋਰਡਰ ਪੱਲੇ ਆਉਣਗੇ ਬੋਟਮ ਪਲੇਨ ਆਏਗੀ ਕਰੇਪ ਦੀ 3 ਮੀਟਰ ਵਾਲੇ ਦੇ ਵੀ ਇਹ ਵੀ ਡਾਈ ਦੀ ਆਪਸ਼ਨ ਹੈਗੀ ਹੈ ਜਿਹੜਾ ਕਲਰ ਕਹੋਗੇ ਡਾਈ ਹੋ ਜਾਏਗਾ ਕੋਈ ਦਿੱਕਤ ਨਹੀਂ ਆਈਟਮ ਨੰਬਰ 15 ਪ੍ਰਾਈਜ਼ ਦਾ ਪਏਗਾ 10300 ਰੁਪਈਏ ਜੀ ਮੈਂ ਪ੍ਰਿੰਸਿਸ ਕੱਟ ਬਣਿਆ ਬਹੁਤ ਪਿਆਰੀ ਆਈਟਮ ਆਈ ਇਹਦੇ 'ਚ ਲਓ ਜੀ ਕਿਹਾ ਵੀ ਚਿਕਨਕਾਰੀ ਉੱਤੇ ਮਲਟੀ ਆਈਟਮ ਆਈ ਹੈ ਦੇਖੋ ਇਸ ਤਰ੍ਹਾਂ
ਇਹ ਵੀ ਬੇਟਾ ਮੇਰੇ ਖਿਆਲ 12-13 ਪੀਸ ਆਏ ਸੀਗੇ, ਅੱਜ ਸਵੇਰੇ ਹੀ ਆਇਆ ਮਾਲ ਜੀ ਇਹਦਾ। ਆਫ ਵਾਈਟ ਬੇਸ ਹੈ, ਉਹਦੇ ਉੱਤੇ ਰੈੱਡ ਅਤੇ ਗ੍ਰੀਨ ਲਾਈਟ ਆਰ ਦੀ ਐਮਬਰਾਇਡਰੀ ਆ, ਪਾਰਸੀ ਦਾ ਕੰਮ ਸਾਰਾ ਆ ਗਿਆ, ਨੀਚੇ ਚਿਕਨਕਾਰੀ ਆ ਗਿਆ, ਜਾਲੀ ਨਾਲ ਪਰ ਆਪਣਾ ਹਲਕਾ ਹਲਕਾ ਸ਼ੀਸ਼ੇ ਦਾ ਕੰਮ ਹੈ। ਇਹ ਉੱਪਰ ਪੈਨਲ ਆਏਗਾ ਸਾਰਾ, ਜ਼ਿਗਜ਼ੈਗ ਹੈ, ਫਲਾਵਰ ਸੈਟਿੰਗ ਹੈ, ਉੱਤੇ ਸ਼ੀਸ਼ੇ ਨੇ ਨਾਲ ਨਾਲ ਸਰਬੋਸਕੀ ਹੈ, ਆਹ ਲੁੱਕ ਆਏਗੀ। ਬਹੁਤ ਇਕਨੋਮਿਕ ਜੀ ਰੇਂਜ ਦੇ ਵਿੱਚ ਆਈਟਮ ਹੈ, ਜਿਵੇਂ ਤਾਂ ਰੂਟੀਨ 'ਚ ਪਾਉਣ ਵਾਸਤੇ ਵੀ ਆਪਾਂ ਲੈਣਾ ਹੋਵੇ, ਦੁਪੱਟੇ 'ਤੇ ਪੂਰਾ ਹੈਵੀ ਲੈਂਥ ਪਾਸੇ ਪਾਸੇ ਐਮਬਰਾਇਡਰੀ ਹੈ, ਤਾਂ ਇੱਕ ਪਾਸੇ ਹੈਵੀ ਬਾਰਡਰ ਹੈ, ਇੱਕ ਪਾਸੇ ਲਾਈਟ ਬਾਰਡਰ ਆਏਗਾ, ਅਤੇ ਬੋਟਮ ਆਏਗੀ ਪਲੇਨ ਨਾਲ ਇਹਦੇ ਸੇਮ ਕਲਰ ਦੀ ਬਟਰ ਸਿਲਕ ਦੀ। ਆਈਟਮ ਨੰਬਰ 16 ਸਿਰਫ 3970 ਰੇਟ ਨਿਕਲਿਆ ਹੈ, 3970 ਓਨਲੀ। ਲਓ ਜੀ ਕਿਹਾ ਵੀ ਦੇਣਾ ਪਾਕਿਸਤਾਨੀ ਦੇ ਵਿੱਚ, ਹੁਣ ਤੁਹਾਨੂੰ ਦਿਖਾਵਾਂਗੇ ਇੱਕ ਦੋ ਪੀਸ। ਇਹ ਪਾਕਿਸਤਾਨੀ ਪ੍ਰਿੰਟ ਆਈਟਮ ਆਏ ਨੇ, ਪਹਿਲਾਂ ਇਹ 'ਚ ਕਲਰ ਆਏ ਸੀ ਹੁਣ ਮਸਟਰਡ ਆਇਆ, ਪਹਿਲਾਂ ਗਾਜਰੀ ਆਇਆ ਸੀਗਾ, ਉਸ ਤੋਂ ਪਹਿਲਾਂ ਗ੍ਰੈ ਬਲੇ ਆਪਣਾ ਬਲੈਕ ਅਤੇ ਗ੍ਰੇ ਆਇਆ ਸੀਗਾ, ਅੱਜ ਆਇਆ 'ਚ ਮਸਟਰਡ ਦੇ ਨਾਲ ਡਾਰਕ ਗ੍ਰੀਨ ਕਲਰ ਦਾ। ਨੀਚੇ ਬਾਰਡਰ ਆ ਗਿਆ, ਨੀਚੇ ਲੇਸਿਸ ਆ ਗਈ, ਹਲਕੀ ਹਲਕੀ ਸਰਬੋਸਕੀ ਆ ਗਈ, ਉੱਪਰ ਇਸ ਤਰ੍ਹਾਂ ਨੈਕ ਸੈਟਿੰਗ ਆ ਗਈ। ਨੈਕ ਤੁਸੀਂ ਬਣਾਉਣਾ ਆਪਣੀ ਮਰਜ਼ੀ ਨਾਲ ਹੀ ਹੈ, ਲੇਕਿਨ ਇੱਥੇ ਸਾਰਾ ਹੈਵੀ ਲੁੱਕ ਦਿੱਤੀ, ਪਰਸ ਦਾ ਕੰਮ ਹੈ, ਕਲਰ ਸਰਬੋਸਕੀ ਆ ਗ੍ਰੀਨ ਕਲਰ ਦੀ, ਅਤੇ ਦੁਪੱਟਾ ਆਏਗਾ ਨਾਲ ਇਸ ਤਰ੍ਹਾਂ ਬਰਬਰੀ ਚੈੱਕ ਜਿੱਦਾਂ ਆਉਂਦਾ ਨਾ, ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦੀ ਚੁੰਨੀ ਹੈ, ਸਿਲਕ ਦੀ ਬੋਟਮ ਆਏਗੀ, ਮਸਟਰਡ ਦੁਪੱਟੇ ਦੇ ਵੀ ਚਾਰੇ ਪਾਸੇ, ਇੱਕ ਤਾਂ ਯੈਲੋ ਕਲਰ ਦੀ ਆਪਣਾ ਲੇਸ ਆ ਗਈ, ਫਿਰ ਪ੍ਰਿੰਟਿੰਗ ਆ ਗਈ, ਆਹ ਲੁੱਕ ਆਏਗੀ ਪੂਰੇ ਆਰਟੀਕਲ ਦੀ। ਦਿਓ ਜੀ ਪ੍ਰਾਈਜ਼ ਬੇਟੇ ਕੀ ਨਿਕਲਿਆ, ਆਈਟਮ ਨੰਬਰ 17 ਪ੍ਰਾਈਜ਼ ਪਏਗਾ 4500 ਰੁਪਈਏ ਜੀ, 4500। ਲਓ ਜੀ ਕਿਆ ਚੀਜ਼ ਆਏਗੀ ਪ੍ਰਿੰਟਿੰਗ ਦੇ ਵਿੱਚ, ਨੀਚੇ ਸਾਰਾ ਬਾਰਡਰ ਆਏਗਾ ਜਿਹੜਾ, ਉਹਦੇ 'ਤੇ ਗੋਟੇ ਪੱਤੀ ਦਾ ਕੰਮ ਹੈ, ਆਰੀ ਦਾ ਕੰਮ ਹੈ, ਪ੍ਰਿੰਟਿੰਗ ਦੇ ਵਿੱਚ ਪਾਕਿਸਤਾਨੀ ਹੈ, ਪੀਚ ਐਂਡ ਮੋਵ ਦੇ ਵਿੱਚ ਆਈਟਮ ਹੈ ਜੀ ਸਾਰੀ, ਇਹ ਸਾਰਾ ਤਿੱਲੇਕਾਰੀ ਦਾ ਕੰਮ ਆਏਗਾ, ਉਹਦੇ ਉੱਪਰ ਪ੍ਰਿੰਟਿੰਗ ਸਾਰੀ ਇਸ ਤਰ੍ਹਾਂ, ਇਹ ਪੀਚ ਦੇ ਵਿੱਚ ਪੈਨਲ ਆ ਗਿਆ ਉੱਪਰ ਸਾਰਾ ਇਹਦੇ 'ਚ, ਆਹ ਲੁੱਕ ਆਏਗੀ ਪੂਰੇ ਆਰਟੀਕਲ ਦੀ। ਸੇਮ ਇਹਦੀ ਬੈਕ ਆਏਗੀ, ਫੁੱਲ ਬਾਜੂ ਦੀ ਆਪਸ਼ਨ ਹੈ, ਪੀਚ ਬੋਟਮ ਆਏਗੀ ਅਤੇ ਨਾਲ ਪੀਚ ਹੀ ਚੁੰਨੀ ਆਏਗੀ, ਨਾਲ ਦੇਖੋ ਜੀ ਚੁੰਨੀ 'ਤੇ ਵੀ ਪੂਰੀ ਐਮਬਰਾਇਡਰੀ ਹੈ, ਗੋਟੇ ਦੀ ਆਹ ਲੁੱਕ ਆਏਗੀ, ਬਹੁਤ ਐਕਸਕਲੂਸਿਵ ਪੀਸ ਆ, ਸਿੰਗਲ ਸਿੰਗਲ ਪੀਸ ਨਹੀਂ ਜੀ। 18 ਨੰਬਰ ਆਈਟਮ 6000 ਰੇਟ ਨਿਕਲਿਆ ਜੀ। ਲਓ ਜੀ ਕਿਹਾ ਪਿਓਰ ਕਰੇਪ ਦੇ ਵਿੱਚ ਤੁਹਾਨੂੰ ਸਾਰਿਆਂ ਡਿਜ਼ਾਇਨਿੰਗ ਹੁਣ, ਐਕਚੁਲੀ ਆਰ ਸਟੂਡੀਓ ਦੇ ਪੀਸ ਨੇ ਸਾਰੇ, ਜਿਵੇਂ ਸੱਤਿਆਪਾਲ ਦੇ ਪੀਸ ਆਉਂਦੇ ਨਾ 18000, 20000, 22000 ਦੀ ਰੇਂਜ 'ਚ, ਅਸੀਂ ਥੋੜ੍ਹਾ ਜਿਹਾ ਲਾਈਟ ਵਰਜਨ ਦੇ ਵਿੱਚ ਇਹਨੂੰ ਤਿਆਰ ਕਰਦੇ ਹਾਂ ਆਰ ਸਟੂਡੀਓ ਤੋਂ। ਤਾਂ ਤੁਸੀਂ ਨੀਚੇ ਜਿੰਨਾ ਵੀ ਦੇਖ ਰਹੇ ਹੋ ਸਾਰਾ ਟੋਟਲ ਪ੍ਰਿੰਟਿੰਗ ਹੈ, ਦੇਖੋ ਇਸ ਤਰ੍ਹਾਂ ਹੀ ਇਹ ਸਾਰੀ ਪ੍ਰਿੰਟਿੰਗ ਹੈ, ਪਿਓਰ ਕਰੇਪ ਉੱਤੇ, ਫਿਰ ਉਹਦੇ ਉੱਤੇ ਆਊਟਿੰਗ ਆ ਤਿੱਲੇ ਦੀ, ਨੋਟ ਦੀ, ਸਿੱਪੀ ਦੀ, ਗੋਟੇ ਦੀ, ਆਰੀ ਦੀ, ਸਰਬੋਸਕੀ ਦੀ, ਇਹ ਪੂਰੀ ਸ਼ਰਟ ਦਾ ਘੇਰਾ ਆ ਗਿਆ ਸਾਰਾ। ਉੱਪਰ ਜਿਸ ਤਰ੍ਹਾਂ ਵੀ ਸ਼ੇਪ, ਏ ਸ਼ੇਪ ਐਮਬਰਾਇਡਰੀ ਆਏਗੀ, ਵੀ ਸ਼ੇਪ ਇੱਥੋਂ ਜਿਹੜਾ ਨਾ ਉੱਪਰ ਨੂੰ, ਇਸ ਤਰ੍ਹਾਂ ਸਿੱਪੀ ਦਾ ਕੰਮ ਆਏਗਾ, ਪ੍ਰਿੰਟਿੰਗ ਆਏਗੀ, ਉੱਤੇ ਸਰਬੋਸਕੀ ਆਏਗੀ, ਇੱਦਾਂ ਹੀ ਸੇਮ ਇਹਦੀ ਬੈਕ ਆਏਗੀ, ਦੁਪੱਟੇ ਉੱਤੇ ਵੀ ਪ੍ਰਿੰਟਿੰਗ ਬਹੁਤ ਐਕਸਕਲੂਸਿਵ ਹੈ, ਦੁਪੱਟੇ 'ਤੇ ਆਰੀ ਵੀ ਹੈ, ਪ੍ਰਿੰਟਿੰਗ ਵੀ ਹੈ, ਔਰ ਨੀਚੇ ਬੋਟਮ 'ਤੇ ਵੀ ਕੰਮ ਆਏਗਾ ਨਾਲ ਇਹਦੇ। ਤੁਹਾਡੀ ਲਾਈਕਿੰਗ ਹੈ, ਤੁਸੀਂ ਪੈਂਟ, ਪਲਾਜ਼ੋ, ਸ਼ਰਾਰਾ, ਗਰਾਰਾ, ਜੋ ਮਰਜ਼ੀ ਬਣਾਉਣਾ ਚਾਹੁੰਦੇ ਹੋ, ਪੂਰੀ ਤੁਹਾਨੂੰ ਪ੍ਰਿੰਟਿੰਗ ਨਾਲ ਮਿਲੇਗੀ ਇਹਦੇ 'ਚ ਇਸ ਤਰ੍ਹਾਂ। ਦਿਓ ਜੀ ਪ੍ਰਾਈਜ਼ ਕੀ ਨਿਕਲਿਆ, ਚਨੋਨ ਸ਼ਫੋਨ ਦੀ ਚੁੰਨੀ ਆ, ਕਰੇਪ ਦਾ ਸੂਟ ਹੈ, ਕਰੇਪ ਦੀ ਬੋਟਮ ਹੈ, ਆਈਟਮ ਨੰਬਰ 19 ਪ੍ਰਾਈਜ਼ ਪਏਗਾ 6600। ਸੁਖਬੀਰ ਕੌਰ ਜੀ ਸਤਿ ਸ਼੍ਰੀ ਅਕਾਲ ਜੀ, ਗਰਗ ਸਾਹਿਬ ਸਤਿ ਸ਼੍ਰੀ ਅਕਾਲ। ਲਾਸਟ ਪੀਸ ਬੇਟੇ, ਲਓ ਜੀ ਲਾਸਟ ਪੀਸ ਤੁਹਾਨੂੰ ਦਿਖਾ ਰਿਹਾ ਸੀ ਹੁਣ, ਇਹ ਆਇਆ ਮਸਟਰਡ ਕਲਰ ਦੇ ਵਿੱਚ ਆਈਟਮ ਆਈ ਹੈ, ਵੀ ਪਿਓਰ ਕਰੇਪ ਉੱਤੇ ਆ, ਇਹ ਸਾਰੀ ਨੀਚੇ ਪ੍ਰਿੰਟਿੰਗ ਆਏਗੀ, ਸਕੈਲਪਿੰਗ ਆਏਗੀ ਤਿੱਲੇ ਦੀ, ਉਹਦੇ ਉੱਪਰ ਨੋਟ ਦਾ ਕੰਮ ਆ ਗਿਆ, ਪਿੰਕ, ਯੈਲੋ ਅਤੇ ਗੋਲਡਨ ਕਲਰ ਦਾ, ਇਹ ਸਾਰਾ ਨੋਟਿੰਗ ਦਾ ਕੰਮ ਆ ਗਿਆ, ਟੋਟਲ ਸਾਰਾ ਹੈਂਡਵਰਕ ਆ ਜੀ ਦੇਖੋ। ਇਹ ਉੱਪਰ ਪੈਨਲ ਆਏਗਾ ਸਾਰੀ ਇਸ ਤਰ੍ਹਾਂ, ਸੇਮ ਇਹਦੀ ਬੈਕ ਆਏਗੀ, ਇਹਦੇ ਉੱਪਰ ਵੀ ਆਊਟਿੰਗ ਆਏਗੀ ਸਾਰੀ ਤਿੱਲੇਕਾਰੀ ਦੀ, ਇਸ ਤਰ੍ਹਾਂ ਹੀ ਨੈਕਸਟ ਸੈਟਿੰਗ ਆਏਗੀ, ਦੁਪੱਟਾ ਖੋਲੋ ਭਾਅ ਜੀ, ਦੁਪੱਟਾ ਬਹੁਤ ਪਿਆਰਾ ਇਹਦਾ ਜੀ, ਦੁਪੱਟੇ 'ਤੇ ਪੂਰਾ ਹੈਵੀ ਚਾਰੇ ਪਾਸੇ ਬੋਰਡਰ ਆਏਗਾ, ਪਿਓਰ ਚਨੋਨ ਸ਼ਫੋਨ ਦੀ ਚੁੰਨੀ ਆ, ਨਾਲੇ ਦੇ ਵੀ ਇਸ ਤਰ੍ਹਾਂ ਹੀ ਬੋਟਮ 'ਤੇ ਕੰਮ ਆਏਗਾ, ਨਾਲੇ ਦੇ ਵੀ ਇਸ ਤਰ੍ਹਾਂ ਨੀਚੇ ਪੈਂਟ ਪਲਾਜ਼ੋ ਉੱਤੇ ਵੀ ਨਾਲ ਵਰਕ ਆਏਗਾ ਉੱਤੇ। ਲਓ ਜੀ ਲਾਸਟ ਪੀਸ ਅੱਜ ਦੀ ਵੀਡੀਓ ਦਾ ਜੀ, ਇਹ ਦਿਓ ਜੀ ਪ੍ਰਾਈਜ਼ ਕੀ ਨਿਕਲਿਆ, ਆਈਟਮ ਨੰਬਰ ਅੱਜ ਦੀ ਵੀਡੀਓ ਦੀ 20 ਪ੍ਰਾਈਜ਼ ਪਏਗਾ 6750 ਰੁਪਏ ਜੀ, 6750। ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਜੀ,
ਲਓ ਜੀ ਨੰਬਰ ਤੁਸੀਂ ਇੱਕ ਵਾਰ ਦੁਬਾਰਾ ਫਿਰ ਨੋਟ ਕਰੋ ਜੀ, ਇਹ ਸਟੋਰ ਦੇ ਨੰਬਰ ਨੇ, ਤਿੰਨ ਨੰਬਰਾਂ 'ਤੇ ਵਟਸਐਪ ਚੱਲਦਾ, ਤੁਹਾਨੂੰ ਜੋ ਜੋ ਚੰਗਾ ਲੱਗਦਾ ਤੁਸੀਂ ਪਿੱਕ ਭੇਜ ਕੇ ਆਪਣੀ ਫੀਸ ਫਾਈਨਲ ਕਰ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।